الله الرحمن الرحيم اللهم كن لوليك الحجة ابن الحسن العسكري عليه الصلاة والسلام صلواتك عليه وعلى آبائه في هذه الساعة وفي كل ساعة وليا وحافظا وقائدا وناصرا دليلا وعينا حتى تسقنه ورزقا طوعا وتمتعه فيها طويلا يا رب محمد وآل محمد وعجل فرجهم وسر مخرجهم صلوات عليه اونچی صلوات اعوذ باللہ من الشیطان الرجیم بسم اللہ الرحمن الرحیم صلوات الحمد للہ رب العالمین الصلاة والسلام على من كان نبيا وآدم بين الماء والتين صلوات دعا کردہ مالک کون و مکان علامہ صاحب دی قبلہ دی اے پرخلوص محنت کوشش پوری وچھائی خرچ اخراجات نظر نیاز اپنی خصوصی بارگاہ وچ قبول فرماوے مولا امیر العلماء قبلہ دے امیر محمد توصیف صاحب دے مولا درجات بلند فرماوے شہدائے کربلا دا سایہ نصیب فرماوے اس خاندان نو اللہ تا قیامت آباد شاد فرماوے تس سارے عزت والے مومنین مومنات سادات غیر سادات دا دربار عالی اچ ٹر آیا مالک قبول فرماوے کوئی مومن اس وقت تک موت نہ ویکھے جب تک او چوڑا دا زوار نہ خزانے گئے بچ مالک ہر مومن دی مدد فرماوے علی ولی اللہ پڑھن والے کسے دا محتاج نہ فرماوے ادب دیے جا فضا بسم اللہ ہن چونکہ قبلہ تشریف لائے ہیں سر تے بیٹھے ہن لمبا پڑھنا اے اچھی بات ادب اجازت نہیں دینا قبلہ تشریف رکھ دین بس ہن میں قصیدہ ڈھک چوں ادب دیے جا فضا تے کیتی ہے وفا فیضا ادب دے جا فیضا جی وہ تے کیتی ہے وفا فیضا ادب دے جا فیضا تے کیتی ہے وفا فیضا ادب دے جا فیضا تے کیتی ہے وفا فیضا ادب دے جا فیضا وفا فیضا ادب دیے جا فیضا تے کیتی ہے وفا باوا ادب دیے جا فیضا تے کیتی ہے وفا فیضا ادب دیے جا او بھائی جے سیدا نال وفا کیتی ہے صلہ ویک صلہ فیضا ادب دیے جا فیضا تے کیتی ہے وفا فیضا جو بچڑے بطول دہن جو بچڑے بطول دہن انہا دیوی اما فیضا ادب دیجا بسم اللہ ادب دیے جا
فیضات کیتی وفا فیلا ادب جا فیضات کیتی وفا فیلا جو بچڑے بتول دے جو بچڑے بتول ادب دی جیو من لیندا میں عباس دی ملکہ رہن دی ہائی فرشاں تے من لیندا میں عباس دی ملکہ رہن دی ہائی فرشاں تے ملکہ حوراں ولیاں کی تے فرشا ترشاں تے ملکہ حوراں ولیاں کی تے فرشا ترشاں تے کرندی ہے عطا فضا کرندی ہے عطا فضا بھیجندی ہے غذا بسم اللہ مہربانی مولا رنگ لاوے اساں سارے ہاں شیعہ دا ایک کنفرم عقیدہ ہے جو مجلس وچ مجلس دے وارث آندن آندن جڑے نیبل ایں کر ایں بے گواہی دے وہ آندن سائیں آندن بیبیاں آندیاں اتھے سائی آدھے اتھے مخدرات عصمت معصومین آدھے پردے دے اندر بیبیاں آدھے تے فضا خلد برین تو آدھی ہے سین بطول دے رلے قرآن دی قسم قبلہ دعا کرنی ہے بھائی شوکت نے قصیدہ لکھا ہے اس شعر تے میرا خیال ہے کوئی دو دن پہلے رات 11 بجے بکھر کم از کم 26,000 مینوں انعام ہویا ہے تے 40 دفعہ پڑھیا ہے یہ شعر ان تو سننا ہے جیڑا بندہ ایتھے نہ بول سکے چلو کہہ لے تو انہوں خیال آسی سے بھائی بنگلے والے سید ونڈ کیویں کیتی ہے ساریاں بیبیاں آندیاں تے فضا خلد برین تو آندے سین بطول دے رلے خلد برین آندے سین بطول مجلس پاک دے وچ باہندی پاک علم دے تلے جی وہ مہربانی مولا رنگ بسم اللہ زندگی ہوئے بسم اللہ مہربانی جناب بھائی بیبیاں تشریف لائے آندیاں تے فضا کوئی پچھاں تا نہیں راندی ونڈ ویکھنی ہے خلد برین آندی سین بطول دے رل خلد برین تو آندی سین بطول دے رل مجلس پاک دے وچ باہندے پاک علم دے تلے فضا علم تلے بہ کے کیا کر دیے پاک علم دے تلے ونڈین دی ہے جزا فضا ونڈین دی ہے جزا فضا سکھیں دی ہے وفا فضا عجب دے جا سین بطول دے رلے خلد برین تو آنی ہے سین بطول دے رلے مجلس
ਇਸ ਪਾਕ ਦੇ ਵਿੱਚ ਬਾਂਧੇ ਪਾਕ ਅਲਮ ਦੇ ਥੱਲੇ ਵੰਡੇਂਦੀ ਹੈ ਜਜ਼ਾ ਫੇਰਾ ਵੰਡੇਂਦੀ ਹੈ ਜਜ਼ਾ ਫੇਰਾ ਸਿੱਖੇਂਦੀ ਹੈ ਵਫਾ ਫੇਜ਼ਾ ਅਦਬ ਦੀ ਹੈ ਹੱਕ ਅਲੀ ਦੇ ਨਾਲ ਹੈ ਖੁਲਦ ਬਰੀਨ ਤੂੰ ਆਂਦੀ ਸੈਣ ਬਤੂਲ ਦੇ ਰੱਲੇ ਫਿਜ਼ਾ ਤੇਰੀ ਅਜ਼ਮਤ ਨੂੰ ਸਲਾਮ ਸੈਣ ਬਤੂਲ ਦੇ ਰੱਲੇ ਮਜਲਿਸ ਪਾਕ ਦੇ ਵਿੱਚ ਬਾਂਦੀ ਪਾਕ ਅਲਮ ਦੇ ਤਲ ਸਦਕੇ ਸਦਕੇ ਵਿੱਚ ਬਾਂਦੇ ਪਾਕ ਅਲਮ ਦੇ ਤਲ ਵੰਡੇਂਦੀ ਹੈ ਜਜ਼ਾ ਫੇਜ਼ਾ ਵੰਡੇਂਦੀ ਹੈ ਜਜ਼ਾ ਫੇਜ਼ਾ ਸਿੱਖੇਂਦੀ ਹੈ ਵਫਾ ਫੇਜ਼ਾ ਅਦਬ ਦੀ ਹੱਕ ਅਲੀ ਦੇ ਨਾਲ ਹੈ ਮਿਹਰਬਾਨੀ ਜਨਾਬ ਬਸ ਕੀ ਬਲਾ ਮੁੱਕਦਾ ਪੀਆਂ ਆਓ ਉਹ ਵੀ ਸ਼ੁਰੂ ਕੀਤੀ ਖਾਣਾ ਅਲ ਹੱਕੋ ਮਾ ਅਲੀ ਵਾ ਅਲੀ ਯੁਨ ਮਾਲ ਇਹ ਘੋੜੇ ਮੂੰਹ ਵਾਲੇ ਇਹਨਾਂ ਹਦੀਸਾਂ ਦੇ ਨੇੜੇ ਨਹੀਂ ਲੱਗਦੇ ਖੁਦਾ ਦੀ ਕਸਮ ਇਹ ਪਰਨਾਲੇ ਅਤੇ ਕੱਦਾਂ ਅਤੇ ਛੱਤਾਂ ਅਤੇ ਇਹ ਨਾ ਲਾਣਾ ਇੱਕ ਨਾ ਦੇਵਣਾ ਤੂੰ ਉਹ ਮਰੇ ਤੂੰ ਇਹ ਹਦੀਸ ਅਲ ਕੁਰਾਨ ਓ ਮਾ ਅਲੀ ਵਾ ਅਲੀ ਯੁਨ ਮਾ ਅਲ ਕੁਰਾਨ ਅਲਾ ਮਦੀਨਾ ਤੁਲ ਇਲਮ ਵਾ ਅਲੀ ਯੁਨ ਮਾ ਇਹ ਰਸੂਲ ਦੀਆਂ ਹਦੀਸਾਂ ਹੱਕ ਅਲੀ ਦੇ ਨਾਲ ਹੈ ਤੇ ਅਲੀ ਹੱਕ ਨਾਲ ਹੈ ਹੱਕ ਅਲੀ ਦੇ ਨਾਲ ਹੈ ਤੇ ਅਲੀ ਹੱਕ ਨਾਲ ਹੈ ਹੱਕ ਅਲੀ ਦੇ ਨਾਲ ਹੈ ਅਲੀ ਦੇ ਨਾਲ ਹੈ ਅਲੀ ਹੱਕ ਅਲੀ ਦੇ ਨਾਲ ਹੈ ਅਲੀ ਹੱਕ ਨਾਲ ਹੈ ਹੱਕ ਅਲੀ ਦੇ ਨਾਲ ਹੈ ਤੇ ਅਲੀ ਹੱਕ ਨਾਲ ਹੈ ਕਾਲੇ ਨਬੀ ਸ਼ੇਰ ਜਲੀ ਪਾਲ ਹੈ ਅਲੀ ਦੇ ਨਾਲ ਹੈ ਤੇ ਅਲੀ ਹੱਕ ਨਾਲ ਨੀ ਢਲ ਗਿਆ ਆਖਿਰ ਡਾਵੀਂ ਦਾ ਭਲਾ ਵੀ ਬੜੇ ਖਲੂਸ ਨਾਲ ਕਿਬਲਾ ਫੋੜੀ ਵਿਛਾਈਏ ਅੱਲਾ ਜਾਣਦਾ ਹੈ ਬਸ ਮੈਂ ਤੇ ਦੁਆ ਹੀ ਕਰ ਸਕਦਾ ਸੈਣ ਤੁਹਾਨੂੰ ਇਸ ਅਜਰ ਦੇ ਤੱਲੇ ਖੰਜਰ ਨਮਾਜ਼ ਪੜੀ ਗਈ ਜੈ ਚਾ ਦਰਦਾ ਅੱਬਾ ਸਾਈਜ਼ਾ ਮੈਨੂੰ ਹਾ ਜ਼ੁਲਮ ਦੇ ਨਾਲ ਭਲਾ ਹੋਵੀ ਭਲਾ ਹੋਵੀ ਮੈਂ ਥੋੜ੍ਹਾ ਜਿਹਾ ਤਬਦੀਲ ਕਰਕੇ ਪੜ੍ਹਦਾ ਇਹ ਕੋਈ ਦੋ ਮਹੀਨੇ ਪਹਿਲੇ ਇਹ ਅਟਕ ਫਤਿਹ ਜੰਗ ਅਟਕ ਉੱਥੇ ਮੈਂ ਤਕਰੀਬਨ 7 ਦਾ ਟਾਈਮ ਆਈ ਅਗਰ ਹੁਣ 7 ਹੋਣ ਤਾਂ ਇਹ ਵੇਲਾ ਹੋ ਸੀ ਮੈਂ ਪੜ੍ਹਦਾ ਖੜਾ ਹਾਂ ਅਤੇ ਭਾਈ ਸ਼ੌਕਤ ਰਜ਼ਾ ਪਿੱਛੇ ਬੈਠੇ ਹਨ ਅਤੇ ਮੈਂ ਪੜ੍ਹਿਆ ਤੱਲੇ ਖੰਜਰ ਨਮਾਜ਼ ਪੜ੍ਹੀ ਗਈ ਉਹ ਉੱਠੀ ਖੜੇ ਉਹਨਾਂ ਕਿਹਾ ਭਾਈ ਤੂੰ ਇੰਝ ਪੜ੍ਹ ਡੀ ਢਲ ਗਿਆ ਆਖਿਰ ਡਾਵੀਂ ਦਾ
ਉਹ ਤਲੇ ਖੰਜਰ ਨਮਾਜ਼ ਕੁਹੀ ਗਈ ਅਜੇ ਚਾਦਰ ਦਾ ਅੱਬਾਸ ਸਾਈਜ਼ਾ ਮੈਨੂੰ ਹਾ ਜ਼ੁਲਮ ਦੇ ਨਾਲ ਤੇ ਜਿਹੜਾ ਜ਼ੁਲਮ ਹੋਇਆ ਜਿੱਥੇ ਅਰਸ਼ ਹਲਿਆ ਹਰ ਲਾਸ਼ ਕੋ ਚਾਵਣ ਪਿਓ ਗਿਆ ਉਹਦੀ ਲਾਸ਼ ਕੋ ਚਾ ਸਦਕੇ ਸਦਕੇ ਉਹ ਜਦਾ ਵੱਲ ਆਈਏ ਹਾ ਸੁਕਨ ਜ਼ਖਮੀ ਵੋ ਤੂੰ ਸ਼ਾਮ ਗਰੀ ਜੀ ਜਦਾ ਵੱਲ ਆਈਏ ਵੋ ਹਨ ਕਨ ਜ਼ਖਮੀ ਵੋ ਤੂੰ ਸ਼ਾਮ ਗਰੀ ਭਲਾ ਹੋਵੀ ਭਲਾ ਹੋਵੀ ਲੁੱਟ ਲਓ ਖੇਮੇ ਕਾਇਨਾਤ ਕੁਰਬਾਨ ਕਰ ਦੇਵਾਂ ਉਸ ਵੇਲੇ ਤੂੰ ਜਦੋਂ ਅਕਬਰ ਦੀਆਂ ਮਾਵਾਂ ਕਾਤਲਾਂ ਦੇ ਡਰ ਤੋਂ ਇੱਕ ਬੇ ਦੇ ਪਿੱਛੋਂ ਲੁਕਦੀਆਂ ਵਧੀਆਂ ਇਸ ਲੁੱਟ ਜਿਨ੍ਹਾਂ ਮਾਵਾਂ ਦੇ ਹੱਥੋਂ ਬਾਲ ਛੁੱਟੇ ਨੇ ਉਹਨਾਂ ਮਾਵਾਂ ਜਾਫਰੀ ਸਾਹਿਬ ਲਾਹੌਰ ਤਾਈਂ ਗੋਲੇ ਨੇ ਲੱਭੇ ਨਹੀਂ ਜਿਹੜੇ ਬਚ ਗਏ ਬਹਿਕ ਵਹਿਣ ਕਰਦਾ ਬੀਬੀ ਹੁਕਮ ਦਿੱਤਾ ਫਿਜ਼ਾ ਜੀ ਸੈਣ ਥੋੜਾ ਆਵਾਜ਼ ਹੋਰ ਵਧਾ ਭਾਈ ਇਹਨਾਂ ਬੱਚਿਆਂ ਨੂੰ ਇਕੱਠਾ ਕਰ ਇਹਨਾਂ ਨੂੰ ਸਮਾ ਇਹ ਪਿਛਲੀ ਰਾਤ 9ਵੀਂ ਦੀ ਰਾਤ ਦੇ ਜਾਗੇ ਹੋਏ ਸਾਰਾ ਡੀ ਲਾਸ਼ਾਂ ਵੇਦੇ ਰਹਿਣ ਇਹ ਲਾਦਾ ਸੰਭਵ ਮਿਲ ਫਿਜ਼ਾ ਦੀ ਬੀਬੀ ਇਹ ਕਿਵੇਂ ਸਮਸਿਲ ਨਾ ਗਾਜ਼ੀ ਆਵੇ ਨਾ ਬੱਚੇ ਸਮਿਲ ਬੀਬੀਆਂ ਦੀ ਤੈਂ ਜੇ ਕਦੀ ਨਹੀਂ ਸੁਣਿਆ ਤੂੰ ਇਕੱਠਾ ਕਰ ਮੈਂ ਗਾਜ਼ੀ ਬਣ ਕੇ ਪਹਿਰਾ ਦੇਣੀ ਫਿਜ਼ਾ ਬਾਲ ਇਕੱਠੇ ਵਧੀ ਕਰੇਂਦੀ ਹੈ ਜ਼ਾਰਾ ਉਹਦੀ ਧੀ ਸੜੀ ਹੋਈ ਚੋਪ ਚਾਹੀਏ ਪਹਿਲਾ ਚੱਕਰ ਵੱਲੀਏ ਹਕਲ ਮਾਰੀਏ ਅਲਹਾਫਿਜ਼ ਵਲ ਹਫੀਜ਼ ਬਗੈਰ ਸਰਾਂ ਦੇ ਸ਼ਹੀਦਾਂ ਦੀਆਂ ਲਾਸ਼ਾਂ ਉੱਠੀਆਂ ਅੱਲਾ ਦਾ ਅਰਸ਼ ਹਲ ਗਿਆ ਦੁਆ ਚੱਕਰ ਵੱਲੀਏ ਨਜਬ ਦੋ ਮੂੰਹ ਕੀ ਦਲ ਜ਼ਾਰਾ ਦੀ ਧੀ ਅਕਲ ਮਾਰੀਏ ਬਾਬਾ ਨਜਫ ਛੋੜ ਕਰਬਲਾ ਚੋ ਸਰਣੀ ਪੁੱਤਰਾਂ ਦੀ ਜੰਗ ਨੀ ਧੀ ਹੁਣ ਧੀ ਦਾ ਪਹਿਰਾ ਬਸ ਨਹੀਂ ਪੜਦਾ ਮਜ਼ਮੂਨ ਹਿਕੋ ਵਹਿਣ ਕਰਦਾ ਹਿਕੋ ਵਹਿਣ ਕਰਦਾ ਮੌਲਾ ਅਮੀਰ ਆ ਗਏ ਸਾਰੇ ਜਾਣਦੇ ਹੋ ਇਸ ਮਜ਼ਮੂਨ ਨੂੰ ਹਰ ਕਿਸੇ ਸੁਣਿਆ ਇਹ ਕਮ ਅਜ਼ ਕਮ 25 ਮਿੰਟ ਦਾ ਮੈਂ ਸਾਹਿਬ ਛੋੜ ਦਿੱਤਾ ਕਿ ਬੋਲਾ ਮੈਂ ਇੱਕ ਵਹਿਣ ਕਰਦਾ ਬਾਦਸ਼ਾਹ ਅਲੀ ਆਏ ਘੋੜੇ ਤੋਂ ਲੱਥੇ ਅਮਾਮਾ ਖੁੱਲ ਕੇ ਗੱਲ 'ਚ ਬਾਦਸ਼ਾਹ ਅਲੀ ਦੀਆਂ ਅੱਖਾਂ ਨਹੀਂ ਸਾਵਣ ਦੇ ਬਦਲੇ ਇਸ਼ਾ ਦਾ ਵੇਲਾ ਆਈ ਸੱਜੇ ਖੱਬੇ ਡਿੱਠਾ ਇਹ ਬੀਬੀਆਂ ਦੀ ਮੁਕਾਨ ਆਈ ਕੁਝ ਬੀਬੀਆਂ ਹਨ ਜਿਨ੍ਹਾਂ ਵਿੱਚੋਂ ਇੱਕ ਬੀਬੀ ਦਾ ਵਹਿਣ ਆਏ ਅਕਬਰ ਦਾ ਡਾਂਡਾ ਮੇਰੇ ਅਕਬਰ ਨੂੰ ਬਰਛੀ ਖਾ ਗਈ ਅਲੀ ਨਹੁੰ ਦੇ ਸਰ ਤੇ ਹੱਥ ਪੈ ਰੱਖਦੇ ਥਕਾ ਲਾਈਏ ਮੌਲਾ ਮੇਰਾ ਜੀਂਦਾ ਹੀ ਤੇ ਲਾਸ਼ ਤੇ ਘੋੜੇ ਭਜ ਪਿਆਰੀ ਨਹੁੰ ਨੂੰ ਤਸੱਲੀ ਪੈ ਦਿੰਦੀਆਂ ਵਾ ਥਕਾ ਲਾਈਏ ਮੌਲਾ ਤੇਰੀ ਮਾਮਤ ਦੀ ਕਸਮ ਇਹਨਾਂ ਸਾਰੀਆਂ ਦੇ ਪੁੱਤਰ ਲੜਦੇ ਰਹਿਣ ਮੇਰਾ ਬੋਲੀ ਨਹੀਂ ਬੋਲੇ ਅਲੀ ਰੋਂਦੇ ਪਿਆ ਕਰਬਲਾ ਦੀ ਨਗਰੀ ਹਲ ਗਈ ਪਿੱਛਾ ਡਿੱਠਾ ਤਾਂ ਉਹ ਧੀ ਪਈਆਂ ਦੀ ਆਈ ਜਾਂਦਾ ਕਦ ਰੱਜ ਕੇ ਫਿਰਾਂ ਮੈਂ ਨਹੀਂ ਦਿੰਦਾ ਮੌਲਾ ਨੂੰ ਸਾਰੀਆਂ ਬੀਬੀਆਂ ਭੁੱਲ ਗਈਆਂ ਭੱਜ ਕੇ ਧੀ ਨੂੰ ਹਾਂ ਨਾਲ ਲਾਇਆ ਜ਼ੈਨਬ ਤੇਰੇ ਫਿਰਾਵਾਂ ਦੇ ਅਰਮਾਨ ਤੇਰੇ ਪੁੱਤਰਾਂ ਦੇ ਅਰਮਾਨ ਆਦੀਏ ਬਾਬਾ ਮੇਰੀ ਤਾਂ ਨਸਲ ਮੁੱਕ ਗਈ ਹੈ ਸਾਰੇ ਮਸਾਇਬ ਇੱਕ ਪਾਸੇ ਬਾਬਾ ਤੁਹਾਡੇ ਆਵਣ ਤੂੰ ਇੱਕ ਘੰਟਾ ਪਹਿਲੇ ਅੱਬਾਸ ਦਾ ਕਾਤਲ ਸਾਡੇ ਖੇਮੇ ਵਿੱਚ ਬਹੁ ਦੇਰ ਖੜੋ ਤਾ ਮਾਤਮ ਕਰ ਆਦਾਈ ਤੇਰਾ ਕਹਿਣਗੀ ਏ ਜ਼ਮੇ